मुर्दाबाद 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 मुर्दाबाद
ਜਗਦੀਸ਼ ਕੁਮਾਰ ਜੱਗੂ ਜੀ ਅੰਦਰ ਗਏ ਆਪਣੀ ਕੰਪਲੇਂਟ ਲੈ ਕੇ ਸਾਡੇ ਸੁਨੀਤ ਕਾਲੀ ਜੀ ਜਿਨ੍ਹਾਂ ਨੇ ਮਾਲਾ ਧਾਰਨ ਵੀ ਕੀਤੀ ਆ ਪਰ ਉਹਨਾਂ ਦੀ ਜਿਹੜੀ ਮਾਲਾ ਉੱਥੇ ਤੋੜੀ ਗਈ ਉਹ ਦੱਸ ਸਕਦੇ ਆ ਜਿਨ੍ਹਾਂ ਦਾ ਦੁਕਾਨ ਤੁਹਾਨੂੰ ਕੋਲ ਲੱਗੀ ਤਾਂ ਇੱਕ ਮਿੰਟ ਮੈਡਮ ਪਹਿਲਾਂ ਮੇਰੀ ਗੱਲ ਸੁਣ ਇਹ ਸਹੀ ਸਤਨਾਮ ਸਿੰਘ ਜੀ ਨੇ ਪੁੱਛਿਆ ਨਾ ਕੋਈ ਨਾ ਕੁਝ ਪੁੱਛਿਆ ਇਹ ਹਟ भगवान वाल्मीकि यूथ वेलफेयर सभा वाल्मीकि मंदिर अजीत नगर कमेटी का मैं प्रधान है उत्थे जी दो भरावां दा आपस में झगड़ा है तो एक दुकान हैगी आ तीन नंबर दुकान है जबकि उन्होंने मम्मी के नाँ से किराया नवा गा ही वो 2010 के डैथ हो गई वो किसी के नाम नहीं दुकान गए करके भी जा मेरा वड्डा मुंडा काम करेगा जो करूँगा तो उहदी जिहड़े सब तो पहला जदों सोफिया ने दुकान लई आ उहदी मम्मी ने उत्थे अपने वड्डे बेटे नूं दुकान ते कारां दा काम खोलण वास्ते उन्होंने बिठाया सी ते और उहदे नां ही वह मीटर लवाया हाउस टैक्स उहदे नां ही वड्डे मुंडे नाल ते असी 10 दिन तो कंप्लेंट पाई हुई आ भी दोवां भरावां दा झगड़ा है क्योंकि इत्थे शिव दर्शन जी पहले जो लगे ही एस एच ओ अही कह जी दोवां भरावां दा झगड़ा वो ही ताले जी ना ही दुकान उन्होंने देनी ना उन्होंने देनी असी ताले मंदिर दे लाए सी ते उन्होंने कहा भी जदों किसी दे हक च फैसला आ जूगा तो चाबियां उन्हों दे देंगे आ चाबियां वेख लो मेरे इत्थे मेरे कोल है जे आ वेखो तुसीं तालिआं दी गल कीती ताले तोड़े किन्ना वल्लों गए जी नाम की इहदी ताले गए तोड़े जी जॉर्ज वल्लों जॉर्ज पुत्र सलामत वालों वो जी ना तो साडे मंदिर का किराएदार है ना कुछ हैगा वो सिर्फ साडी दुकान पर कब्जा करना चाहुंदा वा तो असी कहने भी ना ही दुकान उन्होंने देनी है ना उन्होंने देनी है मंदिर के ताले लगे ही अज अही अपने मंदिर के ताले तोड़े ने तो उन्हें साडे मंदिर के ताले तोड़ के दोबारा ताले लाए ने अज जो रोज़ प्रदर्शन किया जा रहा ये जी और ना अही रोज़ प्रदर्शन इस करके कर रहे हैं उत्थे साडे समित काली जी जिहड़े कि साडे बहुत ही समाज सेवक हैगे ने उन्हां दी लड़ उत्थे झगड़े दे विच उन्हें ना उन्हां दी माला खिच दित्ती तोड़ दित्ती है असी कहिंदे आ भी उत्थे एससी एक्ट का परचा होना चाहिए दर्ज ते जिहड़ा जिहड़ा मैं थाने दे विच सतनाम सिंह ने मैनू धक्के मारे होर दो तीन हैगे ही मुलाजम भैणां दीआं मावां दीआं गालां कढ के धक्के मार के मैनू अंदर लग गया असी चाहुंदे आ भी उहनां दे भी सख्त तो सख्त कार्रवाई होनी चाहिए और उहनां दे परचा होना चाहिए दर्ज उहनां नूं बिल्कुल माफ नहीं किया जाएगा जे अगर परचा दर्ज ना होया जां सस्पेंड ना किए गए तो असी इस तों भी वड्डा प्रदर्शन करांगे क्योंकि कल CM आ रहे ने असी नहीं चाहुंदे हैगे भी कोई गड़बड़ होवे पर लेकिन जद तक ये जे इन्हां दे परचा ना दर्ज होया तो सानू फिर CM दा भी कोई डर भावें जो मर्जी हुंदा रहे इन्ना कुछ कहिंदा जावा मेरा नाम जी अमन मूल निवासी भारतीय मूल निवासी मुक्ति मोर्चे तो यूथ मीत प्रधान पंजाब देखो जी अज साडे धार्मिक ते समाजिक संगठनां दी जिहड़ी एक मीटिंग ही जिहड़ी
जग्गू प्रधान जी के भूषणपुर वाल्मीकि महाराज जी के मंदिर से ही उत्थे उन्होंने साढ़े नाल एक डिस्कस किया कि जी मंदिर की एक प्रॉपर्टी एक दुकान आ उहदे जिहड़े ना जबरदस्ती किसी धिर ने ताले तोड़ दिते आ ते प्रशासन नूं 15 दिन हो गए आ कंप्लेन दी आ कि साढ़े जिहड़े मंदिर दी दुकान दे ताले तोड़ दिते गए आ उस बंदे ते कार्रवाई की जाए ते मैडम कह रहे कि मैं मीटिंग च आं उत्थे जदों असीं देखिया ना कि उहने ताले ते मंदिर की प्रॉपर्टी आ जग्गू प्रधान जी जदों उत्थे पहुंचे उत्थे धक्का मुक्की होई आ थोड़ी बहुती दूजी धिर वल्लों जिहदे विच सुमित काली जी दी जिहड़ी माला आ जिहड़ी उहनां ने धारण कीती सी ਉਹ ਉੱਥੇ ਉਹਨਾਂ ਦੂਜੀ ਧਿਰ ਵੱਲੋਂ ਤੋੜੀ ਗਈ ਅਸੀਂ ਉਹਦੀ ਕੰਪਲੇਂਟ ਜਿਹੜੀ ਉਹ ਪੁਲਿਸ ਥਾਣੇ ਦੇ ਵਿੱਚ ਦੇਣ ਆਏ ਹਾਂ ਅਤੇ ਇਹ ਅਸੀਂ ਸਤਨਾਮ ਸਿੰਘ ਜੀ ਨੇ ਉਹਨਾਂ ਬੰਦਿਆਂ 'ਤੇ ਕਾਰਵਾਈ ਕਰਨ ਦੇ ਬਜਾਏ ਸਾਡੇ ਜਗਦੀਸ਼ ਕੁਮਾਰ ਜੱਗੂ ਜੀ ਨੂੰ ਸ਼ਰੇਆਮ ਕਾਲਰ ਤੋਂ ਫੜ ਕੇ ਕਾਫੀ ਸੰਗਠਨ ਦੇ ਕਾਫੀ ਲੋਕ ਸੀ ਮੁਖੀ ਸੀ ਉਹਨਾਂ ਦੇ ਸਾਹਮਣੇ ਇਹ ਸਹੀ ਸਤਨਾਮ ਸਿੰਘ ਨੇ ਉਹਨਾਂ ਨੂੰ ਕਾਲਰ ਤੋਂ ਫੜ ਕੇ ਧੱਕੇ ਮਾਰ ਮਾਰ ਕੇ ਉੱਪਰ ਲੈ ਗਏ ਫਿਰ ਜਿੱਥੇ ਮੁਨਸ਼ੀ ਸਾਹਿਬ ਬੈਠਦੇ ਨੇ ਉਹ ਪਿਛਲੇ ਕਮਰੇ 'ਚ ਲੈ ਗਏ ਬਾਅਦ ਵਿੱਚ ਜਦੋਂ ਅਸੀਂ ਮੈਡਮ ਨੂੰ ਵੀ ਕਾਲ ਕੀਤਾ ਕਿ ਮੈਡਮ ਇਹ ਧੱਕੇਸ਼ਾਹੀ ਹੋ ਰਹੀ ਆ ਜਿਹੜੇ ਜਗਦੀਸ਼ ਕੁਮਾਰ ਜੱਗੂ ਜੀ ਆ ਵਾਲਮੀਕੀ ਸਮਾਜ ਦੇ ਬੜੇ ਹੀ ਹੋਣਹਾਰ ਅਤੇ ਸਮਾਜ ਸੇਵਕ ਜਿਹੜੇ ਹਰ ਸਾਲ ਲੜਕੀਆਂ ਦੀ ਸ਼ਾਦੀ ਕਰਦੇ ਆ ਅਤੇ ਉਹਨਾਂ ਨੇ ਇਹ ਵਰਤਾਵਾ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਹ ਜੀ ਤੁਸੀਂ ਮੀਡੀਆ ਕੈਮਰੀ ਮਤਲਬ ਕਿ ਸਾਰਿਆਂ ਨੂੰ ਭਲੀ ਭਾਂਤੀ ਜਾਣੂ ਆ ਜਾਂ ਤਾਂ ਕਿਸੇ ਅਧਿਕਾਰੀ ਵੱਡੇ ਦਾ ਫੋਨ ਆ ਗਿਆ ਹੋਊਗਾ ਜਾਂ ਕਿਸੇ ਮੰਤਰੀ ਸੰਤਰੀ ਦਾ ਆ ਗਿਆ ਹੋਊਗਾ ਜਦੋਂ ਵਾਲਮੀਕੀ ਸਮਾਜ ਦੇ ਮੰਦਰਾਂ ਦੇ ਕਬਜ਼ੇ ਨਹੀਂ ਹੋਣ ਦਿੱਤੇ ਜਾਣਗੇ ਜਦੋਂ ਹੁਣ ਕਿਉਂਕਿ ਮੂਲ ਨਿਵਾਸੀ ਸਮਾਜ ਜਾਗ ਚੁੱਕਿਆ ਆ ਅਤੇ ਸਾਡੀਆਂ ਦੋ ਹੀ ਮੰਗਾਂ ਹੈ ਜਿਹੜੇ ਇਸ ਹੀ ਸਤਨਾਮ ਸਿੰਘ ਜੀ ਆ ਉਹਨਾਂ ਨੂੰ ਫੌਰੀ ਤੌਰ 'ਤੇ ਜਿਹੜਾ ਸਸਪੈਂਡ ਕੀਤਾ ਜਾਵੇ ਅਤੇ ਜਿਨ੍ਹਾਂ ਨੇ ਸੁਮਿਤ ਕਾਲੀ ਜੀ ਦੀ ਜਿਹੜੀ ਮਾਲਾ ਤੋੜੀ ਆ ਉਹਨਾਂ 'ਤੇ ਜਿਹੜਾ ਐਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਉਨੀ ਦੇ ਅਸੀਂ ਤੁਹਾਡੇ ਮੰਦੇ ਨਾਲ ਇਹ ਵੀ ਦੱਸਣਾ ਚਾਹੁੰਦੇ ਹਾਂ ਅੰਦਰ ਕੈਮਰੇ ਲੱਗੇ ਆ ਉਸ ਸਮੇਂ ਦੀ ਜਿਹੜੀ ਵੀਡੀਓ ਰਿਕਾਰਡਿੰਗ ਕਢਾ ਦਿੱਤੀ ਜਾਵੇ ਅਗਰ ਉਸ ਦੇ ਵਿੱਚ ਅਸੀਂ 1% ਵੀ ਗਲਤ ਹੋਵਾਂਗੇ ਸਾਡੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸੇ ਸਤਨਾਮ ਸਿੰਘ ਜੀ ਨੇ ਧੱਕੇ ਮਾਰੇ ਆ ਸਾਡੇ ਸਾਹਮਣੇ ਮਾਰੇ ਆ ਅਤੇ ਜਿਹੜਾ ਉਹਨਾਂ ਨੂੰ ਸਸਪੈਂਡ ਹੋ ਕਦੀ ਸਾਡੇ ਸਮਾਜਾਂ ਨੂੰ ਕੁਛ ਕਿਹਾ ਜਾਂਦਾ ਬਾਹਰ ਜਦੋਂ ਇੱਥੇ ਵੀ ਆਏ ਆ ਕਹਿੰਦੇ ਕੀ ਖਲਾਰਾ ਪਾਇਆ ਸਮਾਜ ਦੀਆਂ ਐਸ ਐਚ ਓ ਮੈਡਮ ਵੱਲੋਂ ਕਿ ਮੈਂ ਖਲਾਰਾ ਵੇਖ ਕੇ ਆਈ ਹਾਂ ਅਤੇ ਪੁਲਿਸ ਪ੍ਰਸ਼ਾਸਨ ਹੁਣ ਵੀ ਹੁੰਦੇ ਅਸੀਂ ਪ੍ਰਸ਼ਾਸਨ ਸੀ ਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਦਾ ਨਾ ਹੁਣੇ ਆਨ ਦੀ ਸਪੋਰਟ ਪੁਲਿਸ ਪ੍ਰਸ਼ਾਸਨ ਜਿੰਨੇ ਵੀ ਅੰਦਰ ਮੁਲਾਜ਼ਮ ਆ ਇਹਨਾਂ ਦਾ ਜਿਹੜਾ ਮੈਡੀਕਲ ਟੈਸਟ ਕਰਾ ਲਿੱਤਾ ਅੱਧੇ ਤੋਂ ਜ਼ਿਆਦਾ ਨੇ ਦਾਰੂ ਪੀਤੀ ਹੋਈ ਆ ਅਤੇ ਸਾਡੇ ਪ੍ਰਧਾਨ ਨੇ ਸਿਮਰਨਜੀਤ ਕੌਰ ਜੀ ਉਹਨਾਂ ਦੇ ਸਾਹਮਣੇ ਗੰਦੀ ਲੈਂਗੁਏਜ ਯੂਜ਼ ਕੀਤੀ ਗਈ ਜੱਗੂ ਪ੍ਰਧਾਨ ਜੀ ਨੂੰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਇਹ ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਇਹਨਾਂ ਨੂੰ ਟ੍ਰੇਨਿੰਗ ਦੇਣੀ ਪੈਣੀ ਹੈ ਕਿ ਜਿੱਦਾਂ ਆਪਣੇ ਬੱਚਿਆਂ ਦੇ ਵਿੱਚ ਰਹਿੰਦੇ ਜੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਜੇ ਇੱਕ ਅਹੁਦੇਦਾਰ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਹੈ ਜਿਹੜੀ ਹਮੇਸ਼ਾ ਹੀ ਸੜਕਾਂ 'ਤੇ ਲੋਕਾਂ ਦੀ ਆਵਾਜ਼ ਚੁੱਕਦੀ ਆ ਉਹਨਾਂ ਦੇ ਸਮਰਥਨ ਕਰਦੀ ਉਹਨਾਂ ਨੂੰ ਹੱਕ ਦਿਵਾਉਂਦੀ ਉਹਦੇ ਸਾਹਮਣੇ ਪੁਲਿਸ ਮੁਲਾਜ਼ਮ ਜਿਹੜੀਆਂ ਗੰਦੀਆਂ ਗੰਦੀਆਂ ਗਾਲਾਂ ਕਰਦੇ ਪਏ ਆ ਅਸੀਂ DCP ਪੰਡਾਲ ਸਾਹਿਬ ਅਤੇ CP ਸਾਹਿਬ ਨੂੰ ਬੇਨਤੀ ਕਰਦੇ ਇਹਨਾਂ ਨੂੰ ਇਹ ਵੀ ਥੋੜ੍ਹੀ ਜਿਹੀ ਟ੍ਰੇਨਿੰਗ ਦਿੱਤੀ ਹੈ ਕਿ ਕਿੱਦਾਂ ਕਿਸੇ ਇਹ ਭਾਜੀ ਇੱਥੇ ਬੈਠਾਂਗੇ ਤੁਸੀਂ ਮੀਡੀਆ ਕਰਮੀਆਂ ਨੂੰ ਵੀ ਪਤਾ ਕਿ ਜਿੱਥੇ ਸਾਡੀਆਂ ਜਥੇਬੰਦੀਆਂ ਖਲੋਂਦੀਆਂ ਆ ਦਲਿਤ ਸੁਰੱਖਿਆ ਸੈਨਾ ਹੋ ਗਈ ਭਾਰਤੀ ਮੂਲ ਨਿਵਾਸੀ ਮੁਕਤੀ ਆਲ ਇੰਡੀਆ ਸ਼ਡਿਊਲ ਕਾ ਜਿੱਥੇ ਵੀ ਧਰਨਾ ਲਾਇਆ ਵਾ ਸਮਾਜ ਦੇ ਹੱਕ ਲਈ ਲਾਇਆ ਵਾ ਅਤੇ ਸਮਾਜ ਨੂੰ ਜਿੰਨੀ ਦੇਰ ਤੱਕ ਇਨਸਾਫ਼ ਨਹੀਂ ਮਿਲੇਗਾ ਭੀਮ ਐਕਸ਼ਨ ਕਮੇਟੀ ਦੇ ਨਿਤਿਸ਼ ਭੀਮ ਜੀ ਵੀ ਆਏ ਹੋਏ ਨੇ ਇਹ ਜਾਣ ਇਹ ਸਰ ਜਾਣਬੁੱਝ ਕੇ ਸਾਡੇ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣਬੁੱਝ ਕੇ ਮਾਹੌਲ ਖਰਾਬ ਸਰਕਾਰ ਵੱਲੋਂ ਵੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਮਾਹੌਲ ਖਰਾਬ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਪਰ ਅਸੀਂ ਪੜ੍ਹਿਆ ਲਿਖਿਆ ਭਾਈਚਾਰਾ ਆ ਪਰ ਇਹ ਸਾਨੂੰ ਮਜਬੂਰ ਕਰਦੇ ਸੜਕਾਂ 'ਤੇ ਆਉਣ ਲਈ ਜਿਹੜਾ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਉਹ ਸਾਡੇ ਕੋਈ ਨਹੀਂ ਖੋ ਸਕਦਾ ਇਹਨਾਂ ਦਾ ਪਿਓ ਨਹੀਂ ਖੋ ਸਕਦਾ ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਆ ਸਾਡੇ ਪਿਓ ਨੇ ਲਿਖਿਆ ਮੰਗ ਇਹੀ ਆ ਜੀ ਉਹਨਾਂ 'ਤੇ ਪਰਚਾ ਦਰਜ ਕੀਤਾ ਜਾਵੇ ਬਾਕੀ ਸਾਰੀ ਜਿਹੜੀ ਜਾਣਕਾਰੀ ਆ ਮੈਂ ਉਹਨਾਂ ਦਾ ਨਾਮ ਨਹੀਂ ਜਾਣਦਾ ਜਿਨ੍ਹਾਂ ਨੇ ਮਾਲਾ ਤੋੜੀ ਆ ਉਹ ਜਗਦੀਸ਼ ਕੁਮਾਰ ਜੱਗੂ ਜੀ ਅਤੇ ਸੁਮਿਤ ਕਾਲੀ ਜੀ ਦੱਸ ਸਕਦੇ ਅਤੇ ਮੇਰੇ ਵੱਲੋਂ ਮੰਗ ਆ ਜਿਹੜੇ ਮੇਰੇ ਸਾਹਮਣੇ ਇੱਕ ਮਾਲਾ ਤੋੜੀ ਗਈ ਹੈ ਅਤੇ ਸਹੀ ਸਤਨਾਮ ਸਿੰਘ ਨੂੰ ਸਸਪੈਂਡ ਕੀਤਾ ਉੱਤੇ ਵੀ ਐਸੀਅਰ ਦਾ ਪਰਚਾ ਦਰਜ ਕੀਤਾ ਗਿਆ ਉਹ ਜੀ ਬਸ ਕਹਾਣੀਆਂ ਪਾ ਰਹੇ ਆ ਅਤੇ ਕਹਾਣੀਆਂ 'ਚ ਆਉਣ ਵਾਲਾ ਸਮਾਜ ਨਹੀਂ ਹੈਗਾ ਹੁਣ ਕਿਉਂਕਿ ਅਸੀਂ ਤਾਂ ਮੈਡਮ ਨੂੰ ਦੋ ਟੁੱਕ 'ਚ ਜਵਾਬ ਪੁੱਛਿਆ ਕਿ ਤੁਹਾਡੇ ਰਿਕਾਰਡਿੰਗ ਤੁਹਾਡੇ ਅੰਦਰ ਹੀ ਹੈ ਤੁਹਾਡੇ ਆਫਿਸ 'ਚ ਹੀ ਹੈ ਨਾ ਤੁਸੀਂ ਉਸ ਟਾਈਮ ਦੀ ਰਿਕਾਰਡਿੰਗ ਕਢਾ ਲਓ ਜੇ ਅਸੀਂ ਗਲਤ ਹੋਵਾਂਗੇ ਸਾਡਾ ਸਮਾਜ ਗਲਤ ਹੋਏਗਾ ਤੁਸੀਂ ਬੇਕਾਇਦਾ ਮੀਡੀਆ ਦੇ ਵਿੱਚ ਗਏ ਹੋ ਕਿ ਇਹ ਸਮਾਜ ਨੇ ਝੂਠ ਬੋਲਿਆ ਅਜੀ ਵੇਖੋ ਕੱਲ੍ਹ CM ਸਾਹਿਬ ਆ ਰਹੇ ਆ ਅਸੀਂ ਨਹੀਂ ਜਾਣਦੇ ਕਿ ਪੰਜਾਬ ਜਾਂ ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਵੇ ਸਾਡੇ ਸੰਗਠਨ ਪੰਜਾਬ ਭਰ ਦੇ ਵਿੱਚ ਵੀ ਜਿਹੜੇ ਕਾਇਮ ਨੇ ਅਤੇ ਅਸੀਂ ਇੱਕ ਕੋਲ ਕਿਉਂਕਿ ਅੱਜ ਜੇ ਸਾਡੇ ਜਗਦੀਸ਼ ਕੁਮਾਰ ਜੱਗੂ ਜੀ ਇਹਨਾਂ ਦੀ ਏਜ ਦੇਖੋ ਇਹਨਾਂ ਨੂੰ ਤਾਂ ਕਹਿੰਦੇ ਆਮ ਪਬਲਿਕ ਨਾਲ ਕੀ ਕਰਦੇ ਹੋਣਗੇ ਅਤੇ ਰਾਤ ਨੂੰ ਟੈਕਸ ਅਸੀਂ ਇਹਨਾਂ ਨੂੰ ਦਿੰਦੇ ਹਾਂ ਪੇ ਸਾਡੇ ਟੈਕਸਾਂ ਦੀ ਲੈਂਦੇ ਆ ਨਾ ਅਤੇ ਇਹ ਸਾਡੀ ਸੁਰੱਖਿਆ ਕਰਨ ਲਈ ਹੁੰਦੇ ਆ ਇਹ ਤਾਂ ਸਾਡੇ ਸਮਾਜ ਦੀ ਅੱਗ ਹੁਣ ਧੱਕੇ ਮਾਰਦੇ ਆ ਅਤੇ ਸਾਰਿਆਂ ਨੇ ਸ਼ਰਾਬ ਪੀਤੀ ਜੀ ਅੰਦਰ ਦੇਖ ਲਓ ਜਾ ਕੇ